ਫਤਿਹਗੜ੍ਹ ਸਾਹਿਬ ਤੋਂ ਤੁਸੀਂ ਮੈਡੀਸਨ ਲੈਣ ਆਏ ਹੋ ਇੱਥੇ ਟੌੜੇ? ਹਾਂਜੀ ਡਾਕਟਰ ਸਾਹਿਬ। ਕਿੰਨੀ ਦੇਰ ਪਹਿਲਾਂ ਆਏ ਸੀਗੇ? ਡਾਕਟਰ ਸਾਹਿਬ ਮੈਨੂੰ 15 ਕੁ ਦਿਨ ਹੋਏ ਆਏ ਜੀ। ਅੱਛਾ, ਕੀ ਪ੍ਰੋਬਲਮ ਸੀਗੀ ਤੁਹਾਨੂੰ? ਡਾਕਟਰ ਸਾਹਿਬ ਮੇਰੀ ਖਾਂਸੀ ਨਹੀਂ ਸੀ ਹਟਦੀ, ਘੱਟੋ ਘੱਟ 7-8 ਮਹੀਨੇ ਹੋ ਗਏ ਸੀਗੇ। 7-8 ਮਹੀਨੇ ਹੋ ਗਏ ਸੀਗੇ। ਹਾਂਜੀ। ਔਰ ਕਾਫੀ ਤੁਹਾਨੂੰ ਡਰ ਸੀ ਉਸ ਟਾਈਮ, ਹੈ ਨਾ? ਹਾਂਜੀ, ਬਸ ਇਹ ਸੀਗਾ ਕਿ ਮੈਨੂੰ ਜਾਂ ਤਾਂ ਟੀਵੀ ਹੋ ਗਈ ਜਾਂ ਮੈਨੂੰ ਦਮਾ ਹੋ ਗਿਆ, ਬਸ ਟੈਨਸ਼ਨ ਬਹੁਤ ਸੀਗੀ ਜੀ। ਠੀਕ ਹੈ ਜੀ। ਅਤੇ ਹੁਣ ਕੀ ਹਾਲ ਹੈ ਤੁਹਾਡਾ? ਹੁਣ ਮੈਂ ਬਿਲਕੁਲ ਠੀਕ ਹਾਂ। ਖਾਂਸੀ ਤਾਂ ਮੇਰੀ 1 ਹਫ਼ਤੇ ਦੇ ਵਿੱਚ ਹੀ ਠੀਕ ਹੋ ਗਈ ਸੀਗੀ ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ। ਅਤੇ ਕਿੱਥੋਂ ਦਵਾਈ ਲਿੱਤੀ ਤੁਸੀਂ? ਦਵਾਈ ਡਾਕਟਰ ਸਾਹਿਬ ਮੈਂ ਕੋਈ ਨਹੀਂ ਛੱਡਿਆ, ਨਾ ਮਰਿੰਡੇ ਕੋਈ ਛੱਡਿਆ ਜੀ, ਨਾ ਬੱਸੀ ਕੋਈ ਡਾਕਟਰ ਛੱਡਿਆ ਜੀ। ਹਾਂਜੀ। ਫਿਰ ਮੈਂ ਮੋਹਾਲੀ ਵੀ ENT ਡਾਕਟਰ ਕੋਲ ਗਈ, ਉੱਥੋਂ ਵੀ ਫਰਕ ਨਹੀਂ ਪਿਆ ਮੈਨੂੰ, ਇੱਥੋਂ ਹੀ ਫਰਕ ਪਿਆ ਜੀ। ਚਲੋ, ਥੈਂਕ ਯੂ ਜੀ, ਥੈਂਕ ਯੂ। ਬਹੁਤ ਬਹੁਤ ਸ਼ੁਕਰੀਆ ਜੀ।